किउ सचियारा होइए किम कूड़े टूटे पार किम कूड़े टूटे पार हुकम रजाई चलना हुकम रजाई चलना नानक लिखिया नानक लिखिया ना किउ सचियारा किउ सचियारा होइए किम कूड़े टूटे पार किम कूड़े टूटे पार हुकम रजाई चलना हुकम नानक लिखे नानक लिखे नानक लिखे नानक लिखे ना पर ये मत पापा के संग ता की होंद निंदक मन के ख्याल जे मत भर जाए संतोखी नहीं रही सच नू इग्नोर किया ता तेरा निबेड़ा ना अंदरों केवल हो सकता है तेनू इसकी मत अंदरों मिल सकती है। असी एक शब्द पढ़िया सी मन मेरे भूले कपट न कीजे मन मेरे भूले कपट न कीजे अंत निबेरा तेरे जी पहली जे अंत निबेरा तेरे जी पहली असी समझते हाँ जो मर जाएगा तेरी आत्मा को लेखा जोखा मंगया जाएगा तेरे जी को पूछा जाएगा। सत्संग जी ए पता की कह रहे राह च मन मेरे भूले कपट ना कीजे अंत नहीं बेड़ा ए तेरा जरा झगड़ा चल रहा ना कपट करन दा ए कशमकश चल रही है ना गलत मलत करन दी पाप की मत तेन अंदर जी बढ़ गई है इसका निबेड़ा कौन कर सकता है अंत निबेड़ा आखिरकार तेरा निबेड़ा जी पै लीजे जी पै मीनस जिथे अंदर रब जी वसते ने उन्होंने मत लै लै निबेड़ा हो जाएगा वो तुहानू समझा देगी कि कपट नहीं करना चाहिए अंत निबेड़ा तेरे जी पै लीजे इतों पूछ लेना तेरों झगड़ा होया हो झगड़ा एक निबेड़ो राम कह ना आके झगड़ा बहुत पड़ गया आई एम कन्फ्यूज्ड मुझे कुछ समझ नहीं आ रहा इधर जाऊं कि उधर जाऊं आई एम रियली कन्फ्यूज झगड़ा एक निबेड़ो राम वो झगड़ा निबेड़ देंगे अंदरों रब जी रहिंदे ने उन्हां दी मत लै लै इसनू हुकम रजाई चलना कहिंदे ने तेरा जी अंदरों रब जी वसदे ने उन्हां दी मत लै लै अंत निबेड़ा आखिरकार निबेड़ा यहां से होगा भाई अंदर की आवाज सुन जमीर की आवाज सुन लिसन टू योर इन कॉन्शियंस मन तू जो स्वरूप है अपना मूल पछाण मन हर जी तेरे नाल है भगवान जी रहते हैं तेरे साथ गुरमति रंग माण जे मूल पछाण लिया ना मूल पछाण है ताश हो जाने मरण जीवन की सोच हुई पता लग जाए मैं मरता कैसे हूं जमता कैसे हूं शरीर शरीरक की गल नहीं चल रही ये तो डॉक्टर MBBS पढ़ लेता उन्हें पता लग जाता है हार्ट बीट खत्म हो गई है मर गया और ये अब मम्मी पापा ने बच्चा पैदा किया कंसीव हो गया ये तो डॉक्टर नहीं पता कैसे जा नहीं तेन अपना रोज रोज पल पल अनेक वारी लखा वारी मनमुख गर्भ जूनी नित पाँदा जी वाला जम्मण मरण तेन नहीं पता ए सोझी हो जाती है
कैसे मैं पल पल आत्मक तौर पे क्रोध करता हूँ और मरता हूँ, कैसे जीभ के स्वाद में पड़ता हूँ तो मरता हूँ, कैसे मैं दिन रात लखा वारी जून बदलता हूँ। माधो अविद्या हितकीन, विवेक दीप मलीन, मेरा दीवा मैला हो गया है, मेरे लैंप में चारों तरफ कालक लग गई है, बाहर लाइट नहीं आ रही है, लैंप साफ करना होगा। इस शब्द इच कहंदे ने मृग मीन प्रिंग पतंग कुंचर एक दोख विनाश, ये सारे एक एक रोग के कारण मर जाते। पांच रोग असाध जामे, जिसमें पांचों रोग हो ताकि के तक आस, वो कैसे बचेगा भाई साहब, वो बंदा कैसे बच सकता है। जिस पशु मानस चम प्लेटे अंदरों कालिया वाला जो ये जीवन जीता वो कैसे बच सकता है। उन्होंने कहते हैं तेनू ए वाली मत आ गई है। इस मत दे नाल की होंदा है जी, रत लगे कपड़े जी, रत लगे कपड़े जामा होए पली, जामा होए पली, जो रत पीवे मानसा, जो रत पीवे मानसा, तिन क्यों निर्मल जी, नानक नाओ खुदाई का, दिल हच्छे मुखले अवर दिवाजे दुनी के, करे झूठे अमल करे जी, रत लगे कपड़े जामा होए पली। जिस तरह कपड़े नूं मूत पलीती लग जाए ताओ पलीत हो जाता है, इस तरह तेरे मन रूपी तेरे थॉट प्रोसेस दे कपड़े उत्ते ना लोकां दा खून चूसन वाली प्राया हक खान वाली लग गई है ब्लड दी बूंद, तू खून चूसन लग पिया लोकां दा। जे रत, रत मीन्स ब्लड, जे रत लगे कपड़े जामा होए पलीत, वो कपड़ा अपवित्र माना जाता है जिस पर खून जरा सा लग जाए। जे रत पीवे मानसा, तू लोगों का खून चूसता है। तुसी कदे देखिया किसी नूं खून चूसदे होए? कदे कदे तुसी दुनिया च किसी नूं ही देखिया कि कोई किसी नूं अपने दंद गाड़ के उहदे इत्थों कित्थों बॉडी तों खून चूस रहा होए? पर असी समझदे हां असी ते कोई चूस नहीं रहे। जदों असी किसी नूं जरा जिहा वी अखां कढ के क्रोध करदे हां, मानो असी उहदा खून सुका दित्ता, खून चूस लिया, किसी कोलों व्याज लै के उसनूं असी जिंदा गाड़ दिंदे हां, लेकिन उहदा घर दा जीना औखा हो चुका हुंदा है, असी खून चूस लिया। इस तरह जे रत पीवे मानसा, लोगों का खून चूसा, तिन क्यों निर्मल चीत, तू अपने आप को बोलता मैं बड़ा वेजिटेरियन हूं, तू तो लोगों का खून चूसदा मलक भाग वांगू। इस गल नूं बार बार करांगे तो पता लगेगा ये पापा वाली मत है। इस मत तो छूट दे किस तरह पौड़ी, सतगुर वड्डा कर सलाई है, जिस विच वड्डिया वड्डियाया से मेले ता नदरी आया, जा तिस पाणा ता मन वसाया, कर हुकम मस्तक हाथ तर, कर हुकम मस्तक हाथ तर,
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸ਼ੈ ਤੁੱਠੇ ਨੋ ਨਿੱਧ, ਸ਼ੈ ਤੁੱਠੇ ਨੋ ਨਿੱਧ ਪਾਈਆਂ। ਨੋ ਨਿੱਧ ਮਤਲਬ, ਨੋ ਨਿੱਧ ਦਾ ਮਤਲਬ ਪੈਸਾ ਨਹੀਂ ਹੁੰਦਾ। ਨੌ ਨਿੱਧ ਦਾ ਮਤਲਬ, ਨੌ ਨਿੱਧ 18 ਸਿੱਧਾ ਡਸ ਨੋਟ ਮੀਨ ਤੁਮ ਅਮੀਰ ਐਸੇ ਬਣ ਜਾਓਗੇ। ਨੌ ਨਿੱਧ ਦਾ ਮਤਲਬ ਹੁੰਦਾ ਇਹ ਮੇਰੇ ਨੌ ਦੁਆਰੇ, ਇਹਨਾਂ ਦੀ ਨਿੱਧ ਖਜ਼ਾਨਾ, ਇਹਨਾਂ ਦੀ ਅਕਲ ਸਮਝ ਆ ਜਾਂਦੀ ਹੈ। ਸ਼ਾਇਦ ਉੱਠੇ ਨੌ ਨਿੱਧ ਪਾਈਆਂ, ਇਹਨਾਂ ਨਾਲ ਹੀ ਤਾਂ ਮੈਂ ਸਾਰੇ ਵਿਕਾਰ ਕਰਦਾ ਸੀ, ਇਹਨਾਂ ਲਈ ਤਾਂ ਮੈਂ ਲੋਕਾਂ ਦਾ ਖੂਨ ਚੂਸਦਾ ਸੀ। ਜਦੋਂ ਕਿਸੇ ਦਾ ਪੁੱਤਰ ਦੇਖਿਆ, ਇਹਨਾਂ ਕੋਲ ਪੁੱਤਰ ਹੈ, ਮੇਰਾ ਪੁੱਤਰ ਨਹੀਂ, ਹਮਾਰਾ ਪੁੱਤਰ ਹੋਣਾ ਚਾਹੀਏ, ਨਹੀਂ ਤਾਂ ਇਸਕਾ ਪੁੱਤਰ ਮਰਵਾ ਦਿਓ, ਖੂਨ ਚੂਸਣਾ ਹੀ ਤਾਂ ਹੈ। ਇਹ ਇਹਨਾਂ ਸਾਰਿਆਂ ਦੇ ਨਾਲ ਜੋ ਕੁਛ ਤੂੰ ਕਰਦਾ ਨਾ, ਇਹਨਾਂ ਦੀ ਮੱਤ ਸਮਝ ਆਉਂਦੀ ਹੈ। ਸਤਿਗੁਰ ਵੱਡਾ ਕਰ ਸਲਾਈਏ, ਸਤਿਗੁਰ ਕੀ ਕਰਦਾ? ਵਿੱਚੋਂ ਮਾਰ ਕੱਢੀਆਂ ਬੁਰਿਆਈ, ਕਰ ਹੁਕਮ ਮਸਤਕ ਹੱਥ ਧਰ, ਸੁਮਤ ਬਖਸ਼ਦਾ ਹੈ। ਮੱਤ ਆਉਣ ਸਰ ਪਤਾ ਕੀ ਹੁੰਦਾ? ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਇਹਨੂੰ ਕਹਿੰਦੇ ਨੇ ਭਰੀ ਹੈ ਮੱਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੀ ਹੈ? ਸਤਿਗੁਰ ਦੀ ਮੱਤ। ਸਤਿਗੁਰ ਦੀ ਮੱਤ ਜਦੋਂ ਲੈ ਲੈਂਦੇ ਆ ਨਾ, ਰੀਅਲ ਸੈਂਸ ਵਿੱਚ ਰੱਬ ਜੀ ਦਾ ਸੱਤ ਨਾਮ ਨਾਮਣਾ ਸਮਝ ਆ ਜਾਂਦਾ ਹੈ। ਹਮੇਸ਼ਾ ਰੱਬ ਜੀ ਨੂੰ ਯਾਦ ਕਰਨ ਦੀ ਵੀ ਅਕਲ ਆ ਜਾਂਦੀ ਹੈ, ਔਰ ਉਹ ਵਾਲੀ ਵਿਵੇਕ ਬੁੱਧੀ ਪ੍ਰਾਪਤ ਹੋ ਜਾਂਦੀ ਹੈ, ਅਤੇ ਮਨੁੱਖ ਹਮੇਸ਼ਾ ਰੱਬ ਜੀ ਦੇ ਰਜ਼ਾ ਨਿਯਮ ਅਨੁਸਾਰ ਰਹਿੰਦਾ ਹੈ। ਉਹਨੂੰ ਕਹਿੰਦੇ ਨੇ ਸਤਸੰਗਤ ਕੈਸੀ ਜਾਣੀ ਹੈ, ਜਿੱਥੇ ਏਕੋ ਨਾਮ ਖਾਣੀ ਹੈ। ਏਕੋ ਨਾਮ ਹੁਕਮ ਹੈ, ਰਜ਼ਾ ਸਮਝ ਆ ਗਈ। ਨਾਨਕ ਸਤਿਗੁਰ ਦੀਆ ਬੁਝਾਈ ਜੀਓ, ਸਤਿਗੁਰ ਸਮਝਾ ਦਿੰਦਾ ਨਾਮ ਕੀ ਹੈ, ਸਤਿਗੁਰ ਸਮਝਾ ਦਿੰਦਾ ਸਾਰਾ ਜੇਤਾ ਕੀਤਾ ਤੇ ਤਾਂ ਨਾ, ਸਾਰੀ ਦੁਨੀਆਂ ਵਿੱਚ ਤੈਨੂੰ ਜਿੱਥੇ ਵੀ ਜੀਣਾ, ਸੱਚ ਦੀ ਮੱਤ ਅਨੁਸਾਰ ਜੀਣਾ, ਰੱਬ ਦੀ ਰਜ਼ਾ ਅਨੁਸਾਰ ਜੀਣਾ। ਭਰੀਏ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ। ਵਰਨਾ ਤੂੰ ਜੇ ਇੱਕ ਲਫ਼ਜ਼ੀ ਰਟਨ ਕਰਦਾ ਰਹਿ ਜਾਏਗਾ ਤਾਂ ਉਹਨੂੰ ਕਹਿੰਦੇ ਨੇ ਹਰ ਹਾਰ ਕਰੈ ਨਿਤ ਕਪਟ ਕਮਾਵੈ, ਹਰ ਹਾਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ, ਹਿਰਦਾ ਸ਼ੁੱਧ ਨਾ ਹੋਈ, ਗਿਆਨੀ ਗੁਰ ਬਿਨ ਭਗਤ ਨਾ ਹੋਈ, ਗੁਰ ਬਿਨ ਭਗਤ ਨਾ ਹੋਈ, ਹਰ ਹਾਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਐਸੇ ਹਿਰਦਾ ਸ਼ੁੱਧ ਨਹੀਂ ਹੋਗਾ, ਬਾਰ ਬਾਰ ਸੇ ਤੂੰ ਹਰ ਹਰ ਕਰ ਰਿਹਾ, ਮਾਲਾ ਫੇਰੇ ਜਾ ਰਿਹਾ ਹੈ, ਰਾਮ ਰਾਮ ਸਭ ਕੋ ਕਹਿ ਕਹਿ ਰਾਮ ਨਾ ਹੋਏ, ਐਸੇ ਨਹੀਂ ਹੋਗਾ। ਤੇਰੇ ਕੋ ਆਪਣਾ ਮਨ ਸਾਫ਼ ਕਰਨਾ ਹੋਗਾ, ਕਾਹੇ ਕੋ ਕੀ ਜੇ ਧਿਆਨ ਜਪਨਾ ਜਪ ਤੇ ਸ਼ੁੱਧ ਨਾ ਹੀ ਮਨ ਆਪਣਾ, ਮਨ ਤੇ ਤੇਰਾ ਸ਼ੁੱਧ ਨਹੀਂ ਹੈ। ਮਨ ਸਾਫ਼ ਕਰਨਾ ਗੁਰਮਤਿ ਦੀ ਭਗਤੀ ਹੈ, ਕਿਉਂਕਿ ਮਨ ਸਾਫ਼ ਹੋਏਗਾ, ਕੂੜ ਉਤਰ ਗਈ, ਰੱਬ ਜੀ ਨਾਲ ਮਿਲਣ ਹੋ ਗਿਆ। ਮਨ ਸਾਫ਼ ਕਰਨ ਦੀ ਜਾਤ ਸਿੱਖਿਆ ਕਰਨਾ, ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ। ਸਾਪ ਕੁੰਚ ਛੋੜ, ਬਿਖ ਨਹੀਂ ਛੱਡ, ਜ਼ਹਿਰ ਤੋਂ ਛੋੜਤਾ ਨਹੀਂ, ਬਾਹਰ ਸੇ ਧਾਰਮਿਕ ਵੇਗ ਬਣਾ ਲਿੱਤਾ, ਸਾਪ ਕੀ ਤਰ੍ਹਾਂ ਸੇ ਕੁੰਚਲੀ ਬਦਲ ਲਿੱਤਾ। ਸਾਪ ਕੁੰਚ ਛੋੜ, ਬਿਖ ਨਹੀਂ ਛੱਡ। ਉਦਕ ਮਾਏ ਜੈਸੇ ਬਗ ਧਿਆਨ ਮੰਡ ਹੈ, ਤੂੰ ਤਾਂ ਐਸੇ ਧਿਆਨ ਲਗਾ ਲਿੱਤਾ, ਮੈਨੇ ਬੜਾ ਨਾਮ ਜਪ ਲਿਆ ਭਗਵਾਨ ਕਾ, ਲੇਕਿਨ ਅੰਦਰ ਤੇਰਾ ਮਨ ਸ਼ੁੱਧ ਨਹੀਂ ਹੈ, ਕਾਹੇ ਕੋ ਕੀਜੇ ਧਿਆਨ ਜਪਨਾ, ਇਹ ਮੈਡੀਟੇਸ਼ਨ ਕਿਆ ਕਰਤਾ ਤੂੰ, ਕਾਹੇ ਕੋ ਕੀਜੇ ਧਿਆਨ ਜਪਨਾ, ਕਿਸ ਕੋ ਮੂਰਖ ਬਣਾ ਰਿਹਾ, ਆਖੇ ਬੰਦ ਬਰ ਕਰਕੇ। ਯੇ ਜੋ ਕੂੜੀ ਕੂੜੀ ਅੱਖੀ ਮੀਟ ਦੇ ਤਿਨਕਾ ਉਤਰ ਜਾਏਗਾ ਝੂਠ ਗੁਮਾਨ, ਕੂੜੀ ਕੂੜੀ ਅੱਖੀ ਮੀਟਣ ਸੇ ਕੁਛ ਨਹੀਂ ਹੋਗਾ, ਮਨ ਸਾਫ਼ ਕਰਨ ਵਾਲੇ ਪਾਸੇ ਪੈ, ਕਿਸੇ ਦਾ ਮਨ ਤੂੰ ਨਹੀਂ ਸਾਫ਼ ਕਰ ਸਕਦਾ, ਆਪਣੇ ਮਨ ਨੂੰ ਸਾਫ਼ ਕਰਨ ਦੀ ਖੇਡ ਸਿੱਖ। ਆਪਣਾ ਮਨ ਸਾਫ਼ ਕਰਨ ਵਾਸਤੇ ਕਰਮ ਕਾਂਡ ਨਹੀਂ ਕਰੀਦਾ। ਇੱਕ ਅਸੀਂ ਸ਼ਬਦ ਪੜ੍ਹਿਆ ਸੀ, ਫੀਅਰ ਐਂਡ ਲਵ ਸੈਮੀਨਾਰ ਕੀਤਾ ਸੀ 97 ਆਈ ਥਿੰਕ, ਉਹਦੇ 'ਚ ਅਸੀਂ ਸ਼ਬਦ ਪੜ੍ਹਿਆ ਸੀ ਆਨੰਦ ਸਾਹਿਬ ਦਾ, ਕਰਮੀ ਸਹਿਜ ਨਾ ਉਪਜੈ, ਕਰਮੀ ਸਹਿਜ ਨਾ ਉਪਜੈ, ਬਿਣ ਸਹਿਜੈ ਸਹਿਸਾ ਨ ਜਾਏ, ਬਿਣ ਸਹਿਜੇ ਸਹਿਸਾ ਨ ਜਾਏ, ਨ ਜਾਏ ਸਹਿਸਾ
हितै संजम जाए सहसा न जाए सहसा कितै संजम रहे कर्म कमाए रहे सह सह जियो मलीन है सह से जियो मलीन है कित संजम तोता जाए कित संजम तोता जाए मन तो वो शब्द लागो मन तो वो शब्द लागो हर स्यों रहो चित लाए हर स्यों रहो चित लाए कह नानक बूर परसादी कह नानक बूर परसादी सहज उपजे सहज उपजे ए सहसा जीव जाए सहसा इव जाए ए सहसा इव जाए तू कर्म कांड करता है कर्मी सहज ना उपजे सहज आएगा नहीं संतोख आएगा नहीं सबर टॉलरेंस पेशेंस आएगी नहीं तेनु की हो जाएगा डर सताना शुरू कर देगा सहसे जियो मलीन है न जाए सहसा कितने संजम किसी भी कर्म कांड से तेरा ये सब कुछ पाखंड दूर नहीं होगा मैल दूर नहीं होगी कर्म कांड मत किया कर सहसा जियो मलीन है सहसा डर तोखला चिंता फिकर साडे चो किसी नूं डर तोखला चिंता फिकर है ना मानो मन मैला है बात पापा के संग भरी हुई है जरा जा निका जा फियर डर होना सहसा है सहसा जियो मलीन है मन मैला है अपना अपना चेक करांगे मेरे को अगर कोई चिंता है मेरे को अगर कोई फिकर है अगर मेरे को कोई छोटी सी बात पे कॉकरोच से भी डर लगता है भूत प्रेत तो बहुत बड़ी बात होगी ना कोई भी ऐसा डर मेरे को अगर लगता है तब मानो मेरा मन मैला है और मन मैले सब किछ मैला तन तो मन अच्छा ना हो सहसे जीव मिलीन है कित संजम तोता जाए सवाल पूछ देने कैसे तोता जाए मन तो वो मन साफ करने वाले पासे पै शब्द लागो सतगुरु की मत ले लै सतगुरु की मत की है वो तो पै नावे कह रंग मन तो वो शब्द लागो हर सो रहो चितलाए कहना गुर प्रसादी सतगुरु की मत ले लै सहज उपजे ये सहसा इव जाए ऐसे ही मैल दूर हो जाती है उन्होंने कहते ने भरी है मत पापा कह संघ वो तो पै नावे कह रंग पुन्नी पापी आखण नाए किसी को पुन्नी पापी आखण आखण होता लेबल मत किया कर ये कहने वाली बातें नहीं है कि ये पुन्नी है ये पापी है तू सतगुरु की मत लिया कर कर साधु अंजलि पुन वड्डा है कर डंडौत पुन वड्डा है सब तो वड्डा पुन है ये मत लिया कर पुन्नी पापी आखण नाए किसे नू लेबल ना करया कर आखण नाले कोई गल नहीं बनती है काया अंदर पाप पुन दो ही पाई दो ही मिलकर सृष्टि पाई तेरी अपनी सृष्टि है बनाई हुई थॉट प्रोसेस के तू पाप और पुन की फिलोसफी रहना है तो चंगे मंदे ख्यालों में रहना है जेकर तू यह समझदा है ना कि हर किसी का अपना थॉट प्रोसेस है और अपने थॉट प्रोसेस नालों कर्मी आपो अपनी के नेड़े के दूर होंदा है तो किसी नू बुरा ना किया कर अपने बारे सोचिया कर लेकिन ये गल समझ ले जैसा बीजो वैसा वड्डी दा है हुण किसी नू निकांगे कदी असी निकांगे फलाना मुख भैड़ा है वह बंदा भैड़ा है नहीं कहांगे जे वह भैड़ा है तो उन्हें अपना बीजिया अपना आप वड्डेगा जे आ बीजे सो लूणे करमा संदड़ा खेत एज यू सो सो शैल यू रीप वह भुगतेगा तू अपने बारे सोच उन्होंने कहने कर करना लिख लै जाओ
ਜੈਸਾ ਅਸੀਂ ਲੇਖ ਲਿਖਦੇ ਹਾਂ ਵੈਸਾ ਸਾਡਾ ਜੀਵਨ ਬਣਦਾ ਜਾਂਦਾ। ਉਹਨੂੰ ਕਹਿੰਦੇ ਨੇ ਜੈਸਾ ਕਰੇ ਸੋ ਤੈਸਾ ਪਾਵੇ, ਆਪ ਬੀਜ ਆਪੇ ਹੀ ਖਾਵੇ। ਜੈਸਾ ਬੀਜਦੇ ਹਾਂ ਕਰ ਕਰ ਕਰਨਾ ਲਿਖ ਲੈ ਜਾਓ। ਜਾਓ ਕਹਾਂ? ਮਰਨੇ ਕੇ ਬਾਅਦ ਨਹੀਂ, ਇਸੇ ਜੀਵਨ ਵਿੱਚ। ਅਗਲਾ ਪਲ ਉਸ ਤਰ੍ਹਾਂ ਸ਼ੁਰੂ ਹੁੰਦਾ, ਜੈਸਾ ਬੀਜਾ ਹੈ ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਪਰ ਬੀਜੇ ਬਿਖ ਪੁਆਇਜ਼ਨ ਤੂੰ ਬੀਜਤਾ ਹੈ, ਮੰਗੇ ਅੰਮ੍ਰਿਤ। ਵੇਖੋ ਇਹ ਨਿਆਓ, ਇਹ ਕੌਣ ਸਾ ਤਰੀਕਾ ਹੋਇਆ ਭਾਈ ਸਾਹਿਬ? ਇਹ ਤਾਂ ਜਸਟਿਸ ਕਾ ਤਰੀਕਾ ਨਹੀਂ ਹੈ। ਤੂੰ ਪੁਆਇਜ਼ਨ ਬੀਜਤਾ ਹੈ ਔਰ ਉਹ ਨਿਕਲ ਆਏਗੇ, ਤੂੰ ਬੀਜਤਾ ਚਾਵਲ ਹੈ ਔਰ ਤੂੰ ਸੋਚਦਾ ਸੋਨਾ ਨਿਕਲ ਆਏਗਾ, ਇਹ ਭੁਲੇਖਾ ਹੈ। ਨਹੀਂ, ਐਸੇ ਨਹੀਂ ਹੁੰਦਾ। ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਜੋ ਜਿਸ ਜੈਸਾ ਬੀਜੇਗਾ ਵੈਸਾ ਵੱਡੇਗਾ। ਤੂੰ ਕਿਸੇ ਨੂੰ ਪਾਪੀ ਪੁੰਨੀ ਲੇਬਲ ਨਾ ਕਰਿਆ ਕਰ। ਗੁਰਮਤ ਇੱਥੋਂ ਪਾਪ ਪੁੰਨ ਦੀ ਫਿਲਾਸਫੀ ਤੋਂ ਤੋੜ ਵਿਛੋੜਾ ਕਰ ਲੈਂਦੀ ਹੈ। ਜਪਜੀ ਸਾਹਿਬ ਵੀ ਸਾਨੂੰ ਸਿਖਾਇਆ, ਲੇਕਿਨ ਅਸੀਂ ਇਸ ਗੱਲਾਂ ਨੂੰ ਵਿਚਾਰਦੇ ਹੀ ਨਹੀਂ ਪਏ। ਆਪ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਜੈਸਾ ਮਨ ਹੁਕਮ ਕਰਦਾ ਹੈ ਵੈਸਾ ਬਣ ਜਾਂਦਾ ਹੈ। ਸਤਿਗੁਰ ਦੀ ਮੱਤ ਲੈ ਕੇ ਚੰਗੇ ਹੁਕਮ ਆਪਣੀ ਸਾਰੀ ਬੋਡੀ ਨੂੰ ਕਰਦਾ ਨਾ, ਜਿਸ ਤਰ੍ਹਾਂ ਪਿਛਲੀ ਪੌੜੀ ਚਾਹੀਦੀ, ਜਿਵ ਫੁਰਮਾਏ ਤਿਵ ਤਿਵ ਪਾਏ। ਜੇ ਚੰਗੀ ਮੱਤ ਦਿੰਦਾ ਤਾਂ ਰੱਬ ਜੀ ਦੇ ਨੇੜੇ ਹੋ ਜਾਂਦੇ, ਉਹਨੂੰ ਆਵੋ ਕਹਿੰਦੇ ਨੇ। ਜੇ ਮਾੜੀ ਮੱਤ ਦਿੰਦਾ, ਕੂੜ ਦੀ ਮੱਤ ਹੁੰਦੀ ਹੈ, ਉਹਨੂੰ ਜਾਓ ਕਹਿੰਦੇ ਨੇ, ਦੂਰ ਹੋ ਜਾਂਦਾ, ਵਿਛੋੜਾ ਹੋ ਜਾਂਦਾ। ਉਹਨੂੰ ਕਹਿੰਦੇ ਨੇ ਸੰਯੋਗ ਵਿਯੋਗ, ਦੋ ਇਕਾਰ ਚਲਾਵਿਆ। ਕੌਣ? ਮੇਰਾ ਮਨ। ਰੱਬ ਜੀ ਦੇ ਮਿਲਣ ਦੀ ਅਵਸਥਾ ਪ੍ਰਾਪਤ ਕਰਨ ਵਾਸਤੇ ਸਤਿਗੁਰ ਦੀ ਮੱਤ ਲੈਂਦਾ, ਜਮਾਂ ਦੀ ਮੱਤ ਬੁੱਧੀ ਲੈ ਕੇ ਰੱਬ ਜੀ ਤੋਂ ਦੂਰ ਹੋ ਜਾਂਦਾ। ਕਰਮੀ ਆਪੋ ਆਪਣੀ ਕੇ ਨੇੜੇ ਹੋ ਜਾਂਦਾ ਜਾਂ ਕੇ ਦੂਰ ਹੋ ਜਾਂਦਾ। ਨਾਨਕ ਹੁਕਮੀ ਆਵੋ ਜਾਓ, ਇਸ ਵਾਸਤੇ ਅਸੀਂ ਇੱਕ ਸ਼ਬਦ ਪੜਿਆ ਸੀ, ਸ਼ਮ ਧਰਮ ਦੋਏ ਛੱਪ ਖਲੋਏ ਕੂੜ ਫਿਰੈ ਪ੍ਰਧਾਨ ਬਿਲਾਲੋ ਕੂੜ ਫਿਰੈ ਪ੍ਰਧਾਨ ਬਿਲਾਲੋ ਪਾਪ ਕੀ ਜੰਜ ਲੈ ਕਾਬਲ ਤਾਇਆ ਪਾਪ ਕੀ ਜੰਜ ਲੈ ਕਾਬਲ ਉਤਾਇਆ ਜ਼ੋਰੀ ਮੰਗੈ ਦਾਨ ਬਿਲਾਲੂ ਜ਼ੋਰੀ ਮੰਗੈ ਦਾਨ ਬਿਲਾਲੂ। ਜਦੋਂ ਮੈਂ ਸੱਚ ਸੁਣ ਕੇ ਉਹਦੇ 'ਤੇ ਮਿਹਨਤ ਨਹੀਂ ਕਰਦਾ, ਸੱਚ ਹੁੰਦਾ ਧਰਮ, ਧਰਮ ਨੂੰ ਮੈਂ ਗਾਇਬ ਕਰ ਦਿੱਤਾ ਕਿਉਂਕਿ ਮੈਂ ਉਹਦੇ 'ਤੇ ਮਿਹਨਤ ਨਹੀਂ ਕਰਦਾ, ਉਹਨੂੰ ਸ਼ਰਮ ਕਹਿੰਦੇ ਨੇ। ਸ਼ਰਮ ਧਰਮ ਦੋਏ ਛਾਪ ਖਲੋਏ। ਜਦੋਂ ਮੈਂ ਇਹਨਾਂ ਨੂੰ ਫੇਡ ਕਰ ਦਿੰਦਾ ਤਾਂ ਮੇਰੀ ਕੂੜ ਪ੍ਰਧਾਨਤਾ ਕਰਦੀ ਹੈ, ਮੇਰੀ ਅਗਵਾਈ। ਮੈਂ ਕਿਹਨੂੰ ਫੋਲੋ ਕਰਦਾ? ਕੂੜੀ ਮੱਤ ਨੂੰ ਕਰਦਾ। ਔਰ ਕੂੜੀ ਮੱਤ ਮੇਰੇ ਕੋਲੋਂ ਜਾਮਾ ਦੀ ਬਰਾਤ ਲੈ ਕੇ ਆ ਜਾਂਦੀ ਹੈ ਔਰ ਮੇਰੇ ਕੋਲ ਜ਼ੋਰ ਹੀ ਮੰਗਿਆ ਦਾਨ ਵੱਲੋਂ, ਚੰਗੇ ਚੰਗੇ ਗੁਣਾਂ ਦਾ ਦਾਨ ਮੰਗਦੀ ਹੈ, ਮੇਰੇ ਸਾਰੇ ਚੰਗੇ ਗੁਣ ਖੋ ਲੈਂਦੀ ਹੈ। ਮੈਂ ਭੈੜਾ ਮਨੁੱਖ ਬਣ ਜਾਂਦਾ, ਮੇਰਾ ਕਰੈਕਟਰ ਖਰਾਬ ਹੋ ਜਾਂਦਾ, ਮੈਂ ਸਦਾਚਾਰੀ ਨਹੀਂ ਰਹਿੰਦਾ। ਹੁਣ ਇਸ ਸ਼ਬਦ ਦੇ ਅਖੀਰ 'ਤੇ ਚੱਲ ਕੇ ਜਿਹਦੇ ਵਾਸਤੇ ਨਾਨਕ ਹੁਕਮੀ ਆਵੋ ਜਾਓ ਵਿਚਾਰਨਾ, ਉਹਦੇ ਵਾਸਤੇ ਪੰਕਤੀ ਵਿਚਾਰਦੇ। ਆਵਨ ਅੱਠ ਤਰੇ ਜਾਨ ਸਤਾਨਵੇਂ ਹੋਰ ਵੀ ਉੱਠ ਸੀ ਮਰਦ ਕਚੇਲਾ ਹੋਰ ਵੀ ਉੱਠ ਸੀ ਮਰਦ ਕਚੇਲਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ ਸੱਚ ਸੁਣਾਏ ਸੀ ਸੱਚ ਕੀ ਬੇਲਾ ਸ਼ਰਮ ਧਰਮ ਦੋਏ ਛੱਪ ਖਲੋਏ ਕੂੜ ਫਿਰੈ ਪ੍ਰਧਾਨ। ਪਹਿਲੀ ਪੌੜੀ ਸਵਾਲ ਸੀ ਕਿਵ ਸੱਚਿਆ ਰਹੀਏ ਕਿਵ ਕੂੜਾ ਟੁੱਟਿਆ ਪਾਲ। ਕੂੜ ਦੀ ਪ੍ਰਧਾਨਤਾ ਮੇਰਾ ਮਨ ਲੈਂਦਾ, ਮੇਰੀ ਮੱਤ ਲੈਂਦੀ ਹੈ। ਹੁਣ ਇਸ ਕੂੜ ਨੂੰ ਹਟਾਉਣਾ, ਹਟਾਉਣ ਵਾਸਤੇ ਕਹਿੰਦੇ ਨੇ ਆਵਨ ਅੱਠ ਤਰੇ, ਅਠੱਤਰ ਨਹੀਂ ਹੈ, 78 ਨਹੀਂ ਆਓ, 1478 1578 ਕੋਈ ਸੈਂਚਰੀ ਨਹੀਂ ਹੈ। ਆਵਨ ਅੱਠ ਤਰੇ, ਮੇਰਾ ਅੱਠਾ ਸੰਵਰ ਜਾਏ। ਅੱਠਾ ਹੁੰਦਾ ਹੈ ਇਹ ਦੋ ਲੱਤਾਂ, ਇਹ ਦੋ ਜੰਗਾਵਾਂ ਥਾਈਜ਼, ਇਹਨਾਂ ਦੀਆਂ ਹੱਡੀਆਂ ਚਾਰ, ਅਤੇ ਛਾਤੀ ਦੀ ਹੱਡੀ ਪੰਜ, ਇਹ ਦੋ ਬਾਂਹ ਦੀਆਂ ਹੱਡੀਆਂ ਸੱਤ,
ਤੇ ਇੱਕ ਸਿਰ ਦਾ ਸਕਲ, ਇਹ ਅੱਠਾ। ਯੋਗ ਮਤ ਸਮਝਦਾ ਸੀ ਇਸਨੂੰ ਸਵਾਸ ਅੰਦਰ ਬਾਹਰ ਅਨੁਲੋਮ ਵਲੋਮ ਕਰੇਂਗੇ ਤਾਂ ਇਹ ਠੀਕ ਰਹੇਗਾ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਆਪਣੇ ਮਨ ਨੂੰ ਫਿਕਸਅਪ ਕਰ ਲੈ, ਅੱਠਾ ਸੰਵਰ ਜਾਏਗਾ। ਮਨ ਨੂੰ ਤਾਰਨ ਵਾਸਤੇ ਤੈਨੂੰ ਕੀ ਕਰਨਾ ਪਏਗਾ? ਆਵਨ ਅੱਠ ਤਰੈ ਜਾਨ ਸੱਤ ਅਨਵੈ, ਸਤਾਨਵੈ ਸੱਤ ਅਨਵੈ ਹੈ। ਸੱਤ ਅਨਵੈ ਹੁੰਦਾ ਸੱਚ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਔਗੁਣ ਜਾਂਦੇ ਹਨ। ਗੁਰ ਦਰਿਆਓ ਵਿੱਚ ਨਹਾਉਣਾ, ਬਾਹਰ ਦੇ ਕਿਸੇ ਪਾਣੀ ਨਾਲ ਨਹਾਉਣ ਨਾਲ ਨਹੀਂ ਜਾਂਦੇ ਨੇ, ਉਹ ਤਾਂ ਪਹਿਲੀ ਪੌੜੀ 'ਚ ਆ ਗਿਆ, ਪਹਿਲੀ ਲਾਈਨ 'ਚ ਆ ਗਿਆ, ਭਰੀਏ ਹੱਥ ਪੈਰ ਤੰਦੇ ਪਾਣੀ ਧੋਤਾ ਉਤਰਸ ਕੇ, ਬਾਹਰੋਂ ਸਾਫ਼ ਹੁੰਦੇ ਨੇ ਪਰ ਮਨ ਨਹੀਂ ਸਾਫ਼ ਹੁੰਦਾ। ਮਨ ਕਿਸੇ ਪਾਣੀ ਨਾਲ ਕਿਸੇ ਤੀਰਥ 'ਤੇ ਨਹਾਉਣ ਨਾਲ ਸਾਫ਼ ਨਹੀਂ ਹੁੰਦਾ। ਮਨ ਨੂੰ ਸਤਿਗੁਰ ਦੀ ਮੱਤ ਦੇ ਦਰਿਆਓ ਵਿੱਚ ਨਵਾਉਣਾ ਪੈਂਦਾ। ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹੀ ਰਹਿ। ਸਤਸੰਗਤ ਕੀ ਧੂੜ ਪੜੀ ਉੱਡ ਨੇਤਰੀ, ਹਮਰੀ ਦੁਰਮਤ ਮੈਲ ਗਵਾਏ, ਮੈਲ ਖਤਮ ਹੋ ਜਾਂਦੀ ਹੈ। ਇਹ ਮੈਲ ਵਾਸਤੇ ਮਨ ਨੂੰ ਸਤਿਗੁਰ ਦੇ ਸਰੋਵਰ ਵਿੱਚ ਨਵਾਉਣਾ ਪੈਂਦਾ। ਆਵਨ ਤੇਰਾ ਰੱਬੀ ਮਿਲਣ ਦੀ ਅਵਸਥਾ ਬਣ ਸਕਦੀ ਹੈ। ਨਾਨਕ ਹੁਕਮੀ ਆਵੋ ਮਿਲਾਪ ਹੋ ਸਕਦਾ ਹੈ, ਔਰ ਔਗੁਣ ਜਾ ਸਕਦੇ ਨੇ। ਜੇ ਵਿਛੋੜਾ ਪਿਆ ਨਾ ਤਾਂ ਜਾਓ ਹੋ ਜਾਏਗਾ ਤੇਰਾ, ਤੂੰ ਸਮਝ ਨਾਨਕ ਹੁਕਮੀ ਆਵੋ ਜਾਓ। ਆਵਨ ਅੱਠ ਤਰੈ, ਜੇ ਅੱਠਾ ਤਾਰਨਾ ਹੈ ਨਾ, ਜਾਨ ਔਗੁਣ ਛੱਡ, ਸੱਤ ਅਨਵੈ ਸੱਚ ਦੇ ਅਨਵੈ ਸੱਚ ਦਾ ਇਸ਼ਨਾਨ ਕਰ ਸਰੋਵਰ ਦੇ ਵਿੱਚ। ਅਗਲੀ ਪੌੜੀ 'ਚ ਲਿੰਕ ਹੋਏਗਾ, ਇਹ ਮੇਰੇ ਬਣਾਏ ਹੋਏ ਅਰਥ ਨਹੀਂ ਨੇ। ਜਾਨ ਸੱਤ ਅਨਵੈ ਹੋਰ ਵੀ ਉੱਠਸੀ ਮਰਦ ਕਾ ਚੇਲਾ, ਹੋਰ ਔਗੁਣ ਚਲੇ ਗਏ ਔਰ ਮਨ ਜਿਹੜਾ ਹੈ ਇਹ ਰੱਬ ਮਰਦ ਅਗੰਬੜਾ ਦਾ ਚੇਲਾ ਬਣ ਜਾਂਦਾ, ਸੱਚ ਦਾ ਡਿਸਾਈਪਲ ਹੋ ਜਾਂਦਾ। ਫਿਰ ਇਸਨੂੰ ਵਿਕਾਰਾਂ ਨਾਲ ਕੋਂਬੈਟ ਕਰਨਾ ਆ ਜਾਂਦਾ, ਵਿਕਾਰ ਇਸਨੂੰ ਸਤਾਉਂਦੇ ਨਹੀਂ। ਮਨ ਨੋਜ਼ ਹਾਊ ਟੂ ਫਾਈਟ ਵਿਦ ਦਾ ਗੁਸਾਈ ਦਾ ਪਹਿਲਵਾਨੜਾ ਬਣ ਜਾਂਦਾ, ਮਨ ਸੂਰਮਾ ਬਣ ਜਾਂਦਾ। ਵਿਕਾਰਾਂ ਅਸੀਂ ਕੈਸੇ ਲੜਤੇ ਹੈ, ਜੋ ਲੜਾ ਦੀਨ ਕੇ ਹਿੱਤ ਵਾਲਾ ਸੂਰਮਾ ਬਣ ਜਾਂਦਾ ਵਿਕਾਰਾਂ ਨਾਲ, ਡੈਫੀਸ਼ੈਂਸੀਜ਼ ਸ਼ੋਰਟ ਕਮਿੰਗਸ ਫਲੋਸ ਦੇ ਨਾਲ ਲੜਨਾ ਸਿੱਖ ਜਾਂਦਾ ਹੈ ਔਰ ਹਾਰਦਾ ਨਹੀਂ ਹੈ, ਉਹਨਾਂ ਕੋਲੋਂ ਜਿੱਤ ਜਾਂਦਾ ਸਤਿਗੁਰ ਦੀ ਮੱਤ ਲੈ ਕੇ। ਹੋ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਉੱਚ ਤੁਮਾਲੜਾ ਸਿੱਖ ਜਾਂਦਾ। ਔਰ ਕਹਿੰਦੇ ਨੇ ਹੋਰ ਵੀ ਉੱਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੇ, ਨਿੱਜ ਘਰ ਤੋਂ ਸੱਚ ਦੀ ਬਾਣੀ ਆਖੀ ਜਾਂਦੀ ਹੈ ਤੈਨੂੰ। ਸੱਚ ਸੁਣਾਏ ਸੀ ਸੱਚ ਕੀ ਬੇਲਾ, ਤੇਰਾ ਸਾਰਾ ਜੀਵਨ ਸੱਚ ਕੀ ਬੇਲਾ ਹੈ। ਤੂੰ ਸੱਚ ਸੁਣ ਲੈ, ਸੱਚ ਅਵੇਲੇਬਲ ਹੈ, ਗੁਰਪ੍ਰਸਾਦ ਅਵੇਲੇਬਲ ਹੈ, ਇਹਨੂੰ ਸੁਣ ਲੈ ਅਤੇ ਕੂੜ ਦੂਰ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਮੀਤ ਕੌਰ, ਸਵੀਡਨ ਰਹਿੰਦੀ ਹਾਂ, ਅਤੇ ਅੱਜ ਸਾਨੂੰ ਮੌਕਾ ਮਿਲਿਆ ਵੀਰ ਭੁਪਿੰਦਰ ਸਿੰਘ ਜੀ ਦੇ ਵਿਚਾਰ ਸੁਣਨ ਦਾ, ਅਤੇ ਬਹੁਤ ਹੀ ਖੁਸ਼ਕਿਸਮਤ ਸਮਝਦੀ ਹਾਂ ਕਿ ਸਾਨੂੰ ਉਹਨਾਂ ਦੀ ਸੰਗਤ ਮਿਲਣ ਦਾ ਮੌਕਾ ਮਿਲਿਆ, ਅਤੇ ਉਹਨਾਂ ਦੀ ਵਿਚਾਰ ਸੁਣ ਕੇ, ਉਹਨਾਂ ਦੇ ਇੰਨੇ ਸੋਹਣੇ ਵਿਚਾਰ ਸੁਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਉਹ ਸਾਨੂੰ ਜੀਵਨ ਜਾਚ ਨਾਲ ਜੋੜਦੇ ਹਨ, ਗੁਰੂ ਸਾਹਿਬ ਦੀ ਬਾਣੀ ਨਾਲ ਜੋੜਦੇ ਹਨ, ਅਤੇ ਅਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣੀ ਹੈ, ਵੀ ਅਸੀਂ ਆਪਣੇ ਡੈਸਟੀਨੇਸ਼ਨ 'ਤੇ ਫੋਕਸ ਰੱਖਣੀ ਹੈ, ਅਸੀਂ ਆਪਣੇ ਜੀਵਨ ਕਿਸ ਤਰ੍ਹਾਂ ਜੀਣਾ ਹੈ, ਅਸੀਂ ਗਰੀਬੀ ਗੁਣ ਕਿਸ ਤਰ੍ਹਾਂ ਅਪਣਾਉਣੇ ਹਨ, ਅਸੀਂ ਜਿਹੜੇ ਗੁਣ ਗੁਰੂ ਸਾਹਿਬ ਦੇ ਮੂਲ ਮੰਤਰ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਡਿਸਕ੍ਰਾਈਬ ਕੀਤੇ ਹਨ, ਅਸੀਂ ਵੀ ਉਹਨਾਂ ਨੂੰ ਅਪਣਾਉਣਾ ਹੈ, ਅਸੀਂ ਵੀ ਨਿਰਵੈਰ ਬਣਨਾ, ਅਸੀਂ ਵੀ ਨਿਰਭਉ ਬਣਨਾ ਹੈ, ਅਸੀਂ ਵੀ ਸੁਸਾਇਟੀ ਨੂੰ ਕੁਛ ਵਾਪਸ ਦੇਣਾ ਹੈ। ਅਤੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਸਾਨੂੰ ਹਮੇਸ਼ਾ ਹਮੇਸ਼ਾ ਵੀਰ ਜੀ ਦੀ ਸੰਗਤ ਮਿਲਦੀ ਰਹੇ, ਅਤੇ ਜਿਨ੍ਹਾਂ ਨੂੰ ਨਹੀਂ ਮੌਕਾ ਮਿਲਦਾ ਉਹਨਾਂ ਦੇ ਵਿਚਾਰ ਸੁਣਨਾ, ਤੁਸੀਂ ਉਹਨਾਂ ਦੇ ਬੁੱਕਸ ਪੜ੍ਹੋ, ਉਹਨਾਂ ਦੀਆਂ ਸੀਡੀਆਂ ਸੁਣੋ, ਕਿ ਅਸੀਂ ਵੀ ਆਪਣਾ ਜੀਵਨ ਉਸ ਤਰ੍ਹਾਂ ਸ਼ੇਪ ਕਰ ਸਕੀਏ ਜਿਸ ਤਰ੍ਹਾਂ ਗੁਰੂ ਸਾਹਿਬ ਸਾਨੂੰ ਦੇਖਣਾ ਚਾਹੁੰਦੇ ਹਨ। ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।